बारिश और तूफान से दिन में छाया घना अंधेरा। पंजाब में आई आंधी और तेज तूफान ने जहां भारी मात्रा में यातायात प्रभावित किया है और इस आंधी तूफान से पेड़ पौधे भी टूट गए हैं, वहीं मंडियों में पड़ा अनाज भी लिफ्ट न होने की वजह से पानी में भीग गया है। बारिश और तूफान इतना भयानक था कि दिन में ही अंधेरा छा गया। मंडियों में लिफ्टिंग का काम धीमा होने के चलते मंडियों में भारी मात्रा में अनाज पड़ा था। सारे फर्म जी ਨੂੰ ਹਦਾਇਤ ਕੀਤੀ ਹੋਈ ਹੈ ਵੀ ਜੋ ਵੀ ਮਾਲ ਤੁਹਾਡੇ ਫੜ ਦੇ ਉੱਤੇ ਆਇਆ ਭਰਿਆ ਗਿਆ ਮਾਲ ਉਹਨੂੰ ਬੜੀ ਕਿਸੇ ਤਰ੍ਹਾਂ ਨਾਲ ਢੱਕਿਆ ਜਾਵੇ, ਇਹਦੀ ਸੰਭਾਲ ਕੀਤੀ ਜਾਵੇ। ਤੇ ਲੇਕਿਨ ਇਹ ਭਿੱਜ ਰਿਹਾ ਜੀ ਬਾਰਿਸ਼ ਦੇ ਵਿੱਚ। ਇਹਦੀ ਹਦਾਇਤ ਕੀਤੀ ਇਹਨੂੰ ਚੈੱਕ ਕਰਾਂਗੇ, ਜੇ ਕਾਰਵਾਈ ਹੋਈ ਤਾਂ ਬਣਦੀ ਕਾਰਵਾਈ ਕੀਤੀ ਜਾਊ। ਮਸਜਿਦ ਦੀ ਵੀ ਨਲਾਇਕੀ ਹੋਈ ਹੈ। ਇਹ ਇਸ ਟਾਈਮ ਏਜੰਸੀਆਂ ਦੇ ਅੰਡਰ ਹੈ ਜੀ ਮਾਲ ਇਹ ਇਸ ਕਸਟਡੀ ਤਾਂ ਦੇਖੋ ਪਰਚੇਜ ਕੀਤਾ ਏਜੰਸੀਆਂ ਨੇ, ਤੇ ਜਦੋਂ ਤੱਕ ਇਹ ਲਿਫਟ ਨਹੀਂ ਹੁੰਦਾ ਮਾਲ ਉਦੋਂ ਤੱਕ ਜਿਹੜੀ ਫਰਮਾਂ ਦੇ ਵੱਲੋਂ ਪਰਚੇਜ ਕੀਤਾ ਗਿਆ ਇਹ ਉਹਨਾਂ ਦੀ ਕਸਟਡੀ ਦੇ ਵਿੱਚ ਹੈ। ਆੜਤੀ